भाई सोनी ओए आ जा कुकू आ जा यार किथे रह गया यार मैंने तो साह चढ़ गया भाई इधरली गली चढ़दा ही हुंदा होर साह लथदा हुंदा आ जा इधरली गली चके इधरली इधर आ जा यार गलियां सारियां इको जी की आ जा आ जा आ जा आ जा इथे भी लब गया निशानी मेनू हैगी सी आहा किथे रह गया भाई सोनी साह चढ़ गया आ गया भरावा वर्कशॉप आ जा ਕੁੱਕੂ ਹਾਂ ਜੀ ਭਾਜੀ ਲਾਹੌਰ ਸ਼ਹਿਰ ਦਾ ਵੀ ਆਪਣੀ ਮਜ਼ੇ ਯਾਰ ਹਾਂ ਤੁਰੇ ਬਹੁਤ ਆ ਨਾ ਆਪਣੇ ਕਾਹਦਾ ਮਜ਼ਾ ਵਾ ਓਏ ਆ ਜਾ ਓਏ ਆ ਜਾ ਮਜ਼ਾ ਕਾਹਦਾ ਖੱਲੀਆਂ ਬਹੁਤ ਆ ਤੂੰ ਮੇਰੇ ਓਏ ਆ ਜਾ ਖੱਲੀਆਂ ਅਏ ਹੋ ਕਿੰਨੇ ਕੁੱਤੇ ਜਾਣਾ ਵਾ ਕਿਤੇ ਅਰਸ਼ਾ ਦੀ ਟਿਕਟ ਲਈ ਆ ਤੂੰ ਤੂੰ ਕਿਤੇ ਉੱਤੇ ਚਲਾ ਯਾ ਚੰਗਾ ਜਿੱਦਾਂ ਤੇਰੀ ਸਿਹਤ ਆ ਚੰਗਾ ਮੈਂ ਤੇਰੇ ਨਾਲ ਸ਼ੇਅਰ ਲੈਣਾ ਆ ਜਾ ਆ ਜਾ ਆ ਜਾ ਬੋਲੀ ਜੇ ਨਾ ਸਾਹ ਚੜਾ ਤਾ आ जा कुकू आ जा आ गए आ गए भाजी इना चढ़ के खोल दे हम मैं लगता कि पता नहीं गोलियां खा के सुते चलिए फिर ठहर जा चलिए बिस्मिल्लाह बिस्मिल्लाह अस्सलाम वालेकुम भाई जान वालेकुम सलाम भाई की हाल सा अस्सलाम वालेकुम भाई वालेकुम सलाम भाई भाई की हाल क्यों और भाई आ जाओ यार सोनी आ गया भाजी आ गए पाजा सुने कुकू आ जा भाई आ जा कुकू इधर बैठ जा सराहना लो भाई अपने लिए और ओए एक मिनट मेरे साथ ले लेंगे पहले सराहना ले लो कहना ओए बैग तो उरे कर दे संभाल ला हैं हां जी भाई हां खैर है भाई दस दे तन्नू खुशखबरी दस दे तू मैं सह लै लो क्योंकि वही बात आ सिनाजगढ़ बन गया नहीं भाजी इस तो वही गल नहीं हो सकती कि सिनाजगढ़ बन जाए कि ही इज ए ह्यूमैन भाजी बड़ी देर का बनया वा कुकू तीन ये बने कि कार्ड बने बड़ी देर ये तो बड़ी देर का बने अच्छा भाजी गल पता की है कोई गल रही कर ला कि हो के ना तेरा बहुत ओदे नाल मुंह बटा ला ओदे नाल अगे हो के गल ना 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 भाई हां तुसी बटाओ आपस में मेनू ना इस काम च पाओ एक मिनट खलो जा कर ली तेरे बाहर इस गल तो बाहर हो तू ना ना भाई मैं बल्कि बाहर की मैं तो बहुत बाहर यार छड़ दे इस गल हां हुन की गल की भाई ऐ सुरे खैर सी सुन भाई को कुछ दसो अपना मसला भाई मैं सुनी ना ना फैसला बात कीती गल मैं कह मैं शेर लेना ते मैं कह मेनू ओ बंदा चाहिदा वा समझदार और अकल वाला ते पूरे पाकिस्तान च भाजी तुसी मैनू तुसी नजर आए हो इन्हे दसया तू लेना की है शेर लेना भाजी तू किलो दूध लेना होवे ना ते सारा खानदान मशवरा करदे आपस च शेर कादे लेना तू भाजी बच्चे कहंदे शौक है बच्चियां बच्चियां नु शौक है मैं कह पैसा आया होया क्यों भाई सुन भाजी दसल च पैसे सारी जिंदगी बच्चियां ने कुत्ता वेख्या है हुण शेर दा शौक हो गया उन्हां गल ही बच्चे सियाने हो गए ना हूँ भाई कुत्ता भी सियाना हो गया ना नहीं मेरा मतलब है कि कुत्ता देखो ना डे बाय डे फिर उन्हें भी ना उम्र बढ़ती कुत्ता सियाना होता तो इस वे इतने मरदा मेरे को अच्छा भाजी गल पता की है तुसी पूरे पाकिस्तान चो ना तुसी मैनू लगे हो भी समझदार बंदे तुसी हाँ जी हाँ जी मैं हुणे मैनू अमेरिका तो फोन आया थी कहिंदे इलेक्शन कदों करवाउणा लख लानत तेरी जी ਇਹਦਾ ਸਮਝਦਾਰ ਸੀ ਹਾਂ ਅੱਛਾ ਗੱਲ ਪਤਾ ਕੀ ਹੈ ਜੀ ਉਹਦੀ ਗੱਲ ਨੂੰ ਤੁਸੀਂ ਲਾਈਟ ਨਾਲ ਲਵੋ ਉਹ ਮੈਨੂੰ ਨਹੀਂ ਲੈਣ ਦਿਆ ਤੂੰ ਗੱਲ ਨੂੰ ਕਹਿਣ ਦੇ ਇਹਦਾ ਲਾਈਟ ਨਾਲ ਕੋਈ ਤਲਕ ਹੈ ਚੰਗੀ ਪੂਰੀ ਲਾਈਟ ਡਿਮ ਹੋ ਗਈ ਖੁਦਾ ਦੀ ਕਿਸਮ ਤੂੰ ਮੈਂ ਬੈਠਾ ਵਿੱਚ ਹਾਲ ਹੈ ਸੋਨੇ ਪੇ ਸੁਹਾਗਾ ਭਾਜੀ ਪੂਰੇ ਪਾਕਿਸਤਾਨ ਚ ਨਾ ਸਿਰਫ ਤੁਹਾਡਾ ਨਾਮ ਸੁਣਿਆ ਹਾਂਜੀ ਤੂੰ ਕਿਉਂ ਸੁਣਿਆ ਤੂੰ ਵਜ੍ਹਾ ਕੀ ਜਦੋਂ ਕਿਸੇ ਨੇ ਨਹੀਂ ਸੁਣਿਆ ਤੂੰ ਕਿਉਂ ਸੁਣਿਆ ਭਾਜੀ ਕਹਿੰਦੇ ਸਮਝਦਾਰ ਬੰਦੇ ਹੀ ਤੁਸੀਂ ਹੋ ਪੈਸਾ ਆਪਣੇ ਕੋਲ ਆ ਤੁਸੀਂ ਬਸ ਸ਼ੇਅਰ ਲੈ ਦਿਓ ਭਾਜੀ ਉਸੇ ਇਹਨੂੰ ਭਾਜੀ ਲੈ ਦਿਓ ਸ਼ੇਰ ਕਿਉਂਕਿ ਇਹਦੇ ਛੋਟੇ ਛੋਟੇ ਬੱਚੇ ਆ ਹਾਂ ਉਹ ਕਰ ਬੈਠਾ ਜ਼ਿੱਦ ਬੱਚੇ ਬੱਚੇ ਹੁਣ ਨੱਕ ਨਹੀਂ ਰਹਿੰਦਾ ਅਸਲ 'ਚ ਨਾ ਬੱਚੇ ਇਹਦੇ ਕੋਲ ਦੁਖੀ ਆ ਉਹ ਕਹਿੰਦੇ ਵੀ ਸ਼ੇਰ ਘਰ ਆ ਜੇ ਤੇ ਸਾਨੂੰ ਖਾ ਜੇ ਇਸ ਇਲਜ਼ਾਮ ਤੋਂ ਜਾਨ ਛੁੱਟ ਜਾਂਦਾ ਨਹੀਂ ਨਹੀਂ ਹਾਂ ਮੈਨੂੰ ਤੇ ਇੱਕ ਹੋਰ ਸੀ ਚ ਕੋਈ ਗੱਲ ਆ ਰਹੀ ਹੈ ਕੀ ਮੈਨੂੰ ਲੱਗਦਾ ਵੀ ਸ਼ੇਰ ਬੱਚਿਆਂ ਨੇ ਇਹਨੂੰ ਕਿਹਾ ਵੀ ਪਾਪਾ ਜੀ ਅਸੀਂ ਸ਼ੇਰ ਲੈਣਾ ਜਦੋਂ ਸ਼ੇਰ ਆ ਗਿਆ ਇਹਨੂੰ ਚੋਕੋ ਦੇ ਅੱਗੇ ਪਾ ਦੇਣਾ ਨਹੀਂ ਨਹੀਂ ਸੋਹਣੀ ਸ਼ੇਰ ਖੁਦਾ ਦੀ ਕਸਮ ਮੈਂ ਵੇਖਿਆ ਚੈਨਲਾਂ ਤੇ ਬੜੀ ਅੱਛੀ ਖੁਰਾਕ ਖਾਂਦਾ ਹੈ ਤੇਰਾ ਦਿਮਾਗ ਠੀਕ ਹੈ ਤੇਰਾ ਬਾਜੀ ਕੀ ਮੈਂ ਉਹ ਸ਼ੇਰ ਚੋਨਾ ਵੀ ਜਿਹੜਾ ਸ਼ੇਰ ਗੋਸ਼ਤ ਨਾ ਖਾਂਦਾ ਹੋਵੇ ਪੱਠੇ ਖਾਂਦਾ ਹੋਵੇ ਵੈਜੀਟੇਰੀਅਨ ਸ਼ੇਰ ਹੋਵੇ ਮਰੀਜ਼ ਹੋਵੇ ਸ਼ੇਰ ਨਾ ਜੀ ਪੂਰੇ ਪਾਕਿਸਤਾਨ ਚ ਸਮਝਦਾਰ ਤੁਸੀਂ ਹੋ ਬਸ ਜ਼ਹਰ ਮੈਂ ਹੀ ਹਾਂ ਨਾ ਇਹੋ ਜਿਹਾ ਸ਼ੇਰ ਮੈਂ ਹੀ ਲੱਭ ਸਕਦਾ ਅੱਛਾ ਪੱਠਿਆਂ ਵਾਲਾ ਸ਼ੇਰ ਕਿਉਂ ਚਾਹੀਦਾ ਤੈਨੂੰ ਹੈ ਬਾਜੀ ਉਹ ਗੋਸ਼ਤ ਨਾ ਖਾਂਦਾ ਹੋਵੇ ਗਰੀਬ ਸ਼ੇਰ ਹੋਵੇ ਗੋਸ਼ਤ ਨਾ ਉਹਦਾ ਤਲਕ ਹੀ ਨਾ ਹੋਵੇ
भाजी देखो ना गोश्त तो हर शेर ही खाता लेकिन ये चेंज चाहता क्योंकि पैसे इन चाहिए वैजीटेरियन शेर वैजीटेरियन आलू मटर गाजर वो भी खा जाए पालक खा जाए भाजी करेले खा जाए भिंडी खा जाए बताऊ खा जाए बस मेरा लो इन भी खा जाए ताबेदार जहाँ तेन शेर चाहिए हाँ जी हाँ जी वे मुंडे वाले काम सारे उचो जे वो मेरे बच्चे स्कूल छड़न जावे मेरा कहना मने बच्चे स्कूल छड़ के आवे तो बच्चे स्कूल भी छड़ के आवे तू शेर नु ना अपना वालस पेंट कर रहे हैं तू क्योंकि अबाजी स्कूल छड़ भी आन बच्चे नु लै भी आन शेर का की तलक इस गल मैं सिर्फ इन्हों का बल्कि तेरे खानदान ने की तलक शेर का तेरे पूरे खानदान ने अज तक शेर ने वोट नहीं पाया जिते तक मैं याद इन्ना चालू हो शेर तो लेकिन भाजी वो चार महीने उन्होंने डिस्कस की कहता भी मैं कम तो होव तो पिछों शेर ख्याल रखे घर रखे बच्चों का ख्याल रखे इनू कहते हैं शेर पाकिस्तान च बाहर तुम बंदे हो भाजी जिन्होंने इन्नी सेंस है शेर के बारे हाँ जी मैं तो शेर के बारे जिनी मैं अकल मेरे तीन शेरों के ऑपरेशन किए मैं अच्छा हाँ जी उन्होंने लीवर ट्रांसप्लांट की उन्होंने जिनी मेरी मालूमात है शेरों के बारे तेन पता है ही है हाँ जी हाँ जी हाँ जी भाजी लग गया हाँ जी शेर मैं भाई तेन पता भरजाई थोड़ी है बड़ी नफीस है शेर भरजाई जी है ना थोड़ी आहो वह बड़ी नफीस आ अपने मां दस सही दस ये गल शीशा वेख के कह सकता एड्डी नफीस होंगी तो साड़ी भरजाई ना होंगी मोडे किस तरह बैग तो देखने नहीं छड़िया अच्छा बंदे को करोड़ रुपया भी होना डाकू फड़ के साइड कर दे तू इधर आना बाकी को ले लिए सिर्फ तुसी दिमाग रख दे मेरा मसला हल तुसी कर सकते मसला हल कर दिया ओए ओए मैं यकीन कर रहा ऐसा मसला हल करा कर दे परचा बहुत बुरा खुदा दी कसम मेरे छोटे छोटे बच्चे आ थले शजो डाला खलोता पिछे वड्डा पिंजरा लगा क्योंकि असीं शेर ताड़क ले जाना इहनूं मैं तां पिंजरा जे ताड़क लैण नाल तजर्बा हो जाएगा अच्छा इहने तैनूं कहा सी मैं सोहणी ना मैं समझदार बंदा भाई आ बदाम खाना जिन्हें महंगे बदम आ कुछ समझदार बंदा पाइय बदम लेंदा रोज तू लैके वहा भाजी तुसी बहुत बंदे हो पूरे पाकिस्तान भी समझदार तुसी हो मैं ही समझदार गल समझे हाँ जी भाई मसले सारे मैं ही हल करने हैं IMF भी मैं ही बनाई सी अदारा नहीं जरा माशाल्लाह नासा सुने जो चंद के बंदे गए थे हाँ जी मेरे को पुछ के गए जी भाजी चले जी हालात ठीक है उसे शेर बिकता कितने कुकू मैं तेरे थप्पड़ क्यों मारा क्यों मारा मुझसे वजह की एडा कटिया मेरा थप्पड़ नहीं मैं तेन मार दिया भाजी ताड़ा थप्पड़ कटिया नहीं लेकिन बंदा कटिया बेशक सोनी मेरे को जो भी आया कोई सौगात नहीं तू खाली हथ नहीं आता सोनी अल्लाह तेन जिंदगी दे पता नहीं की चुकी लिया अच्छा बच्चे खेलते हैं क्रिकेट कि तेरे बच्चे किन्ने मात्रियां दी ओवर करदे छे मात्रे भाई छे मात्रे पैसे कुकू को आ गया खुले डुले इन कहा सी शेर मैं चाहिए भाजी जो दंदी वड़े तो निशान ना पवे अच्छा दूधिया शेर लै दे तेन मत खाले दंद ना निकले हो छिले छोवे शेर है चलता शेर लै दे भाजी चलता बैठा शेर भी नहीं लै सकता है चलता शेर मैं शेर सर पता कि चाहिए जानवर चार्जर हो गया नल डब्बा हो गया बीमारी तो लगने कुकू खुदा दी कसम चंगे पले पैसे लगने तेरे तू संभाल के रख पैसे तेरे लग जाने मैं नहीं रहने मैं पता ना तेरे लगने लगने
पाकिस्तान समझदार बस ਤੁਸੀਂ ਨਹੀਂ ਹੋ ਸਮਝਦਾਰ ਯਕੀਨ ਕਰੋ ਭਾਈ ਹਾਂਜੀ ਨਹੀਂ ਕੁੱਕੂ ਇਸ ਗੱਲੋਂ ਗੱਲ ਸਹੀ ਕਰ ਰਿਹਾ ਜੀ ਜੀ ਇੱਕ ਗੱਲ ਹੋਰ ਆ ਭਾਜੀ ਸ਼ੇਰ ਜਿਹੜਾ ਹੋਵੇ ਨਾ ਸਮਝਦਾਰ ਹੋਵੇ ਮੇਰੀ ਗੱਲ ਮੰਨੇ ਜੇ ਮੈਂ ਉਹਨੂੰ ਕਹਾਂ ਉੱਠ ਤੇ ਉੱਠ ਖੜੇ ਜੇ ਮੈਂ ਉਹਨੂੰ ਕਹਾਂ ਬਹਿ ਜਾ ਉਹ ਬਹਿ ਜਵੇ ਜੇ ਮੈਂ ਉਹਨੂੰ ਕਹਾਂ ਲੰਮੇ ਬਹਿ ਜਾ ਤੇ ਉਹ ਬਹਿ ਜਵੇ ਜੇ ਮੈਂ ਉਹਨੂੰ ਕਹਾਂ ਮੇਰੀ ਲੱਤ ਘੁੱਟ ਤੇ ਉਹ ਘੁੱਟੇ ਜਿਹੜੇ ਤੇਰੇ ਸ਼ਾਗਿਰਦਾ ਨਾ ਇਹਨਾਂ ਗੱਲਾਂ ਨੇ ਤੈਨੂੰ ਚਪੇੜਾ ਮਾਰਦੇ ਨੇ ਤੈਨੂੰ ਪਤਾ ਹਲੇ ਸ਼ਾਗਿਰਦ ਹਰ ਗੱਲ ਮੰਨਦੇ ਹੁੰਦੇ ਉਹ ਸ਼ੇਰ ਦਾ ਕੀ ਤਲਕ ਹੈ ਨਾ ਕੁੱਕੂ ਸੋਹਣੀ ਲੈ ਜਾ ਲੂ ਯਕੀਨ ਕਰ ਮੈਨੂੰ ਨੀਂਦ ਆ ਰਹੀ ਭਾਜੀ ਮੈਂ ਕੀ ਲੈ ਜਾਣਾ ਤੁਸੀਂ 11 ਵਜੇ ਨੂੰ ਫੋਨ ਕਰੋ ਆਪ ਹੀ ਲੈ ਜਾਣਗੇ ਕਿਉਂ ਲੈ ਜਾ ਉਹ ਨਹੀਂ ਲੈ ਕੇ ਜਾਂਦੇ ਉਹ ਜੀਏ ਚੀਜ਼ਾਂ ਨਹੀਂ ਲੈ ਕੇ ਜਾਂਦੇ ਮੈਂ ਤੂੰ 11 ਵਜੇ ਕਹਿੰਦਾ ਮੈਂ 44-72 ਦਾ ਵੀ ਫੋਨ ਕਰਕੇ ਵੇਖਿਆ ਉਹਨਾਂ ਨੇ ਕਹਿੰਦੀ ਨਹੀਂ ਕਰਨਾ ਅੱਛਾ ਜੀ 11 ਵਜੇ ਤਾਂ ਬਹੁਤ ਥੱਲੇ ਜਾਂ ਫਿਰ ਇਦਾਂ ਕੰਮ ਕਰ ਲਓ ਇਹਨੂੰ ਬੋਰੇ 'ਚ ਪਾ ਦਿਓ ਮੈਂ ਬਾਈਪਾਸ ਸੜ ਜਾਂਦਾ ਬਸ ਭਾਜੀ ਪੂਰੇ ਪਾਕਿਸਤਾਨ 'ਚ ਨਾ ਸਮਝਦਾਰ ਤੁਸੀਂ ਹੋ ਇਹ ਗੱਲ ਸੋਹਣੀ ਨੇ ਮੈਨੂੰ ਕਹੀ ਆ ਸੋਹਣੀ ਤਾਂ ਕਰਦਾ ਬਕਵਾਸ ਕਿਸੇ ਵੇਲੇ ਤੂੰ ਮੰਨ ਲੈਣਾ ਭਾਈ ਉਹ ਕਿਸੇ ਵੇਲੇ ਕਰਦਾ ਵਾ ਇਹ ਤਾਂ ਬਾਰ-ਬਾਰ ਕਹੀ ਜਾਂਦੇ ਆ ਅੱਛਾ ਹਾਂ ਇਹ ਤਾਂ ਹਟਾਓ ਅੱਛਾ ਹੁਣ ਤੇਰੇ ਕੁੱਕੂ ਤੈਨੂੰ ਸ਼ੇਰ ਕਿਹੋ ਜਿਹਾ ਚਾਹੀਦਾ ਤੈਨੂੰ ਭਾਜੀ ਮੇਰੇ ਬੱਚੇ ਛੱਡ ਦੇ ਸਾਰੀਆਂ ਗੱਲਾਂ ਕਿਉਂਕਿ ਮੈਨੂੰ ਨੀਂਦ ਵੀ ਆਈ ਮੈਂ ਸੌਣਾ ਤੇਰਾ ਸ਼ੇਰ ਸੁਣ ਕੇ ਨਾ ਮੈਂ ਸੌਣਾ ਭਾਜੀ ਸ਼ੇਰ ਪਾਗ ਨਾ ਭਾਜੀ ਆਪ ਨਹੀਂ ਕਹੀਦਾ ਹੁੰਦਾ ਨਹੀਂ ਕਹੀਦਾ ਹੁੰਦਾ ਪਤਾ ਲੱਗ ਜਾਂਦਾ ਆਪ ਨਹੀਂ ਕਹੀਦਾ ਹੁੰਦਾ ਹਾਂ ਕੀ ਗੱਲ ਮੈਂ ਪਾਗਲਾ ਇੰਨੇ ਬੜੇ ਅੱਧੀ ਰਾਤ ਸੋਹਣੀ ਨੂੰ ਨਾਲ ਲੈ ਕੇ 2-2 ਘੰਟੇ 4-4 ਘੰਟੇ ਇਸ ਬੈਗ ਦੇ ਪਿੱਛੇ ਜਾਗਦਾ ਰਿਹਾ ਵਾ ਇਹਦੇ ਪਿੱਛੇ ਆ ਬੈਗ ਐਵੇਂ ਮਾਮੂਲੀ ਨਹੀਂ ਹੈਗਾ ਨਹੀਂ ਨਹੀਂ ਜਿਹਦੇ ਪਿੱਛੇ ਬੰਦਾ ਜਾਗਦਾ ਹੋਵੇ ਉਹ ਕੋ ਬੈਗ ਮਾਮੂਲੀ ਹੁੰਦਾ ਕਦੀ ਵੀ ਨਹੀਂ ਭਾਜੀ 2 ਕਿਲੋ ਦੁੱਧ ਪੱਤੀ ਲਾ ਕੇ ਮੈਂ ਇਹਨੂੰ ਪਿਲਾ ਚੁੱਕਿਆ ਵਾਂ ਸਿਰਫ ਸ਼ੇਰ ਦੀ ਖਾਤਰ ਤੇ 2 ਕਿਲੋ ਦੁੱਧ ਪੱਤੀ ਹਾਂ ਇਹ ਗੱਲ ਮਹੀਨੇ ਤੋਂ ਚੱਲ ਰਹੀ ਆ ਥੋੜੀ ਥੋੜੀ ਬੁਲਾਉਂਦੇ ਹੁਣ 2 ਕਿਲੋ ਹੋਈ ਅੱਛਾ ਹੁਣ 2 ਕਿਲੋ ਹੋਈ ਮੈਂ ਆਖਿਆ ਬਾਣ ਲਾਈ ਸੀ ਨਾ ਉਹਦੇ ਨਾਲ ਅੱਛਾ ਪੱਤੀ ਸਮੇਤ ਖੁੱਲਾ ਮੈਂ ਸ਼ੇਰ ਆਪਣੇ ਘਰ ਰੱਖਣਾ ਤੂੰ ਬੱਚੇ ਪਤਾ ਨਹੀਂ ਕਹਿੰਦੇ ਰੱਖੇ ਤੂੰ ਤਾਂ ਸ਼ੇਰ ਰੱਖਣਾ ਇਹਨੇ ਉੱਥੇ ਭਾਜੀ ਅਗਰ ਤੂੰ ਸ਼ੇਰ ਘਰ ਰੱਖ ਵੀ ਲਿਆ ਨਾ ਸੋਹਣੀ ਹਾਂਜੀ ਇਹਦਾ ਸ਼ੇਰ ਮਰ ਜਾਣਾ ਉਹ ਕਿਦਾਂ ਜੀ ਲੋਕਾਂ ਨੇ ਇਹਨੂੰ ਤਾਨੇ ਦੇ ਕੇ ਮਾਰ ਦੇਣਾ ਸ਼ੇਰ ਨੂੰ ਕੱਲਾ ਕੱਲਾ ਉਹਨੇ ਤੇਰੀ ਜ਼ਿੰਦਗੀ ਤੇ ਤੈਨੂੰ ਇਹਨੇ ਰੱਖਿਆ ਕੁੱਕੂ ਮੈਂ ਤੈਨੂੰ ਕਿਹਾ ਸੀ ਕੁੱਕੂ ਜਾਨਵਰ ਬਣ ਖੁਦਾ ਦੀ ਕਿਸਮ ਮੈਂ ਤੈਨੂੰ ਸਹੀ ਕਹਿੰਦਾ ਇਹਨੇ ਮਰਵਾ ਲੈਣਾ ਸ਼ੇਰ ਇਹਦੇ ਪੈਸੇ ਵੀ ਜ਼ਾਇਆ ਹੋ ਜਾਣੇ ਸ਼ੇਰ ਵੀ ਜਾਂਦਾ ਰਹਿਣਾ ਉਹ ਕੁੱਕੂ ਭਾਈ ਨੂੰ ਵੀ ਤੂੰ ਪਾਗਲ ਕਰਦਾ ਤੂੰ ਸ਼ੇਰ ਹੀ ਕਿਉਂ ਲੈਣਾ ਕੋਈ ਹੋਰ ਸ਼ੈ ਲੈ ਲਾ ਦਰਸਲ ਭਾਜੀ ਤੂੰ ਸਾਹ ਲੈ ਲੈ ਮੇਰਾ ਪੁੱਤ ਤੂੰ ਨਾ ਸ਼ੇਰ ਲੈ ਨਾ ਕੋਈ ਹੋਰ ਜਾਨਵਰ ਲੈ ਕਿਉਂ ਜੀ ਇਹ ਸਾਹ ਲਓ ਤੂੰ ਮੁਕੰਮਲ ਸਾਹ ਲਿਆ ਕਰ ਤੇਰੀ ਮਿਹਰਬਾਨੀ ਭਾਜੀ ਯਕੀਨ ਕਰ ਮੈਨੂੰ ਡਾਊਟ ਆ ਪੂਰਾ ਸਾਹ ਨਹੀਂ ਲੈਂਦਾ ਅੱਜ ਜੋ ਬਣਿਆ ਉਹਦਾ ਅੱਜ ਬਸ ਭਾਜੀ ਮੈਂ ਇੱਕ ਗੱਲ ਸਮਝੀ ਆ ਵੀ ਪਾਕਿਸਤਾਨ ਚ ਸਮਝਦਾਰ ਬੰਦੇ ਤੁਸੀਂ ਹੋ ਇਹ ਗੱਲ ਸੋਹਣੀ ਨੇ ਕਹੀ ਆ ਇਹਨੇ ਤਾਂ ਕਹੀ ਆ ਨਾ ਤੈਨੂੰ ਵੀ ਅਕਲ ਨਹੀਂ ਆਈ ਸਹੀ ਦੱਸੀ ਮੈਂ ਮੈਂ ਇਹਦੇ ਥੱਪੜ ਮਾਰਦੇ ਮੈਨੂੰ ਸ਼ੱਕ ਇਹਨੇ ਇਹਨੇ ਨਹੀਂ ਮਿਟ ਜਾਣਾ ਇਹਨੇ ਸਾਰਾ ਹੀ ਮਿਟ ਜਾਣਾ ਖੁਦਾ ਦੀ ਔਰ ਨਾਲੇ ਮੈਂ ਇੱਕ ਦਫਾ ਕਹੀ ਆ ਤੂੰ ਮਿੰਟ ਮਿੰਟ ਬਾਅਦ ਕਹੀ ਨਾ ਸੋਨੀ ਨੇ ਕਹੀ ਆ ਸੋਨੀ ਨੇ ਕਹੀ ਆ ਮੈਂ ਇਹ ਗੱਲ ਕਿੰਨੀ ਕੁ ਵਾਰੀ ਸੁਣ ਲਈ ਮੈਨੂੰ ਪਤਾ ਸੋਨੀ ਨੇ ਕਹੀ ਤੈਨੂੰ ਗੱਲ ਆ ਨੱਕ ਨਹੀਂ ਰਹਿੰਦਾ ਮੇਰੇ ਨੂੰ ਆ ਮੂੰਹ ਵੀ ਨਾ ਰਵੇ ਆ ਧੌਣ ਵੀ ਨਾ ਰਵੇ ਤੂੰ ਸਾਰਾ ਹੀ ਨਾ ਰਹਿ ਅੱਛਾ ਹੁਣ ਤੂੰ ਜਿਹੜੀ ਗੱਲ ਕਰ ਰਿਹਾ ਸੀ ਨਾ ਕੁੱਕੂ ਜਿਹੜਾ ਸ਼ੇਰ ਹੋਵੇ ਤੇਰਾ ਉਹ ਵੈਜੀਟੇਰੀਅਨ ਹੋਵੇ ਜੀ ਜੀ ਹੈ ਮਤਲਬ ਕਿ ਦੁੱਧ ਦੇ ਪੀਓਗੇ ਉਹ ਬੰਦ ਖਾਂਦਾ ਹੋਵੇ ਵੈਜੀਟੇਰੀਅਨ ਸਬਜ਼ੀਆਂ ਖਾਂਦਾ ਹੋਵੇ ਹੈਂਜੀ ਮਟਰ ਮੁਟਰ ਖਾ ਲਵੇ ਸ਼ੇਰ ਹਾਂ ਔਰ ਇਹਨੇ ਸ਼ੇਰ ਨੂੰ ਇਹੋ ਜਿਹਾ ਕਰ ਦੇਣਾ ਹੈ ਇਹੋ ਜਿਹਾ ਕਰ ਦੇਣਾ ਇਹਨੇ ਇੱਧਰ ਉੱਧਰ ਦੀਆਂ ਚੀਜ਼ਾਂ ਗੋਸ਼ਤ ਦਾ ਉਹਨੂੰ ਪਤਾ ਨਹੀਂ ਹੋਣਾ ਗਰੀਬ ਨੂੰ ਵੈਜੀਟੇਰੀਅਨ ਕਿ ਗੋਸ਼ਤ ਕੋਈ ਚੀਜ਼ ਹੈ ਅਖੀਰ ਇਹਦੇ ਸ਼ੇਰ ਨੇ ਕਿਤੇ ਉਹ ਗੋਸ਼ਤ ਦੀ ਬੋਟੀ ਖਾ ਕੇ ਤੇ ਖੁਦਕੁਸ਼ੀ ਕਰ ਲੈਣੀ ਉਹਨੇ ਜਿੱਦਣ ਗੋਸ਼ਤ ਖਾਧਾ ਉਹਨੇ ਮਰ ਜਾਣਾ ਭਾਜੀ ਕੀ ਗਰੀਬ ਘਰ ਦਾ ਸ਼ੇਰ ਆ ਉਹਦੀ ਜਾਣੇ ਬਲਾ ਗੋਸ਼ ਕੀ ਹੁੰਦਾ ਮਾੜੇ ਘਰ ਦਾ ਸ਼ੇਰ ਨਹੀਂ ਮਰਦਾ ਹੁੰਦਾ ਬਸ ਮੈਨੂੰ ਨਹੀਂ ਪਤਾ ਭਾਜੀ ਮੈਨੂੰ ਵੀ ਨਹੀਂ ਪਤਾ ਅੱਲਾ ਦੀ ਪਾਕਿਸਤਾਨ ਚ ਸਿਰਫ ਸਮਝਦਾਰ ਤੁਸੀਂ ਹੋ ਇਹ ਗੱਲ ਸੋਹਣੀ ਕਹਿੰਦਾ ਸੋਹਣੀ ਕਹਿੰਦਾ ਮੈਂ ਹੀ ਸਮਝਦਾਰ ਆ ਐਤਕੀ ਮੈਥ ਦੀਆਂ ਕਿਤਾਬਾਂ ਮੈਂ ਛਾਪੀਆਂ ਪਾਕਿਸਤਾਨ ਦੀਆਂ ਮੈਂ ਕਹਿੰਦਾ ਹੀ ਨਹੀਂ ਮੈਂ ਕਹਿੰਦਾ ਹੀ ਨਹੀਂ ਮੈਂ ਤੇ ਇੱਕ ਦਫਾ ਕਹਾਂ ਤੂੰ ਮੇਰੇ ਦਿਵਾਲੇ ਹੀ ਹੋ ਗਏ ਬਗੈਰਤ ਬਸ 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 ਕੀ ਬਸ ਬਹੁਤ ਹਲਕਾ ਥੱਪੜ ਸੀ ਜਿਹੜਾ ਵੱਜਾ ਡਬਲ ਵੱਜਣਾ ਤੇ ਨਾਲੋਂ ਤੈਨੂੰ ਭਾਜੀ ਸਵੇਰ ਉੱਠੇ ਸ਼ੇਰ ਮੇਰੇ ਲਈ ਦੁੱਧ ਲੈ ਮੇਰੇ ਵੱਲੋਂ ਸੁੱਤਾ ਹੀ ਸੌਂਦੇ ਹੋਏ ਮੇਰੇ ਵੱਲੋਂ ਸ਼ੇਰ ਉੱਠੇ ਹੀ ਨਾ ਇਹਦਾ ਖਾਣਾ ਖਰਾਬ ਦਿਆ ਪੁੱਤਰਾ ਭਾਜੀ ਸ਼ੇਰ ਉੱਥੇ ਮੇਰੇ ਲਈ ਇਹਦੇ ਗੋਸ਼ ਇਹਨੇ ਤੈਨੂੰ ਗੋਸ਼ ਪਾਉਣਾ ਨਾ ਸ਼ੇਰ ਨੂੰ ਹਾਂਜੀ ਪਹਿਲਾਂ ਉਹਨੇ ਗੋਸ਼ ਲੈ ਕੇ ਲੈਬਾਰਟਰੀ ਜਾਣਾ ਇਹਦੇ ਸ਼ੇਰ ਨੂੰ ਉਹਨੇ ਕਹਿੰਦਾ ਭਾਜੀ ਵੇਖਣਾ ਕੀ ਹੈ ਆ ਇਹਨੇ ਕੀ ਚਵਲ ਮਾਰੀ ਨੇ ਮੈਨੂੰ ਪਾਇਆ ਕੀ ਆਹ ਕੀ ਪਾਤਾ ਖੁਦਾ ਦੀ ਕਿਸਮ ਉਹ ਦਿਲ ਕਰੇ ਲੈਬਾਰਟਰੀ ਵਾਲਾ ਉਸ ਗੋਸ਼ ਦੇ ਵਿੱਚ ਕਰੇਲੇ ਪਾ ਕੇ ਕਵੇ ਪੁੱਤਰ ਆਇਆ ਤੂੰ ਖਾਨ ਸਾਹਿਬ ਦੇ ਸ਼ੇਰ ਹੋ ਜਾਏ ਬਸ ਭਾਜੀ ਪਾਕਿਸਤਾਨ ਓਏ ਅਗਲੀ ਗੱਲਾਂ ਕਰੀਓ ਅਗਲੀ ਗੱਲਾਂ ਕਰੀਓ ਬਸ ਬਿਲਕੁਲ ਤੂੰ ਮੈਨੂੰ ਪਾਕਿਸਤਾਨ ਚੋਂ ਬਾਹਰ ਲੈ ਜਾ ਮੈਂ ਰਹਿਣੇ ਨਹੀਂ ਇੱਥੇ ਭਾਜੀ ਅਸੀਂ ਕਿਤੇ ਮਹਿਮਾਨ ਜਾਈਏ ਕਿਤੇ ਸ਼ਾਦੀ ਤੇ ਅੱਲਾ ਨਾ ਕਰੇ ਅਸੀਂ ਇਕੱਠੇ ਜਾਈਏ ਸ਼ੇਰ ਉਹ ਚਾਹੀਦਾ ਵੀ ਅਸੀਂ ਪੂਰੀ ਫੈਮਿਲੀ ਗਈ ਆ ਸ਼ਾਦੀ ਤੇ ਹਾਂਜੀ ਪਿੱਛੇ ਉਹ ਤਾਲਾ ਲਾਵੇ ਤੇ ਬਾਹਰ ਬੈਠਾ ਰਵੇ ਸ਼ੇਰ ਹਾਂ ਇੱਕ ਵਾਰੀ ਫੇਰ ਬਸ ਉਹ ਤੂੰ ਸੌਰਾ ਟਾਈਪ ਸ਼ੇਰ ਤੇ ਨਹੀਂ ਜਾ ਰਹੇ ਤੂੰ
गल पता की है। बिल्कुल मेरा इनफ हैगा, इनफ समझ ना तू है, समझदा है पता सारा की क्या भला भाजी ने इनफ है छड़ दे पूरे कुछ नहीं होंदा पूरे पाकिस्तान च बस ओए पूरे पाकिस्तान च मैं ऐसा चवल बंदा नहीं देखा खुदा दी कसम। अच्छा तेन शेर मैं लै भी दया अगर कैसा कौड़ी दवाई अरगा मूँह खुदा दी कसम तेन मुझे खिचड़ा मेरा कौड़ी दवाई अरगा मूँह मैं मानता बस एक गल मैं सोनी ने कही पूरे पाकिस्तान मेरे नाल समझदार बंदा है ही कोई नहीं लूदिया पट्ट सोनी लै जा। अच्छा मैं छड़ दे यार दफा कर चल मैं तुम्हें शेर लिया दिना तुम अच्छा कोई गल नहीं पर एक शेर कम करता हो सर्दियाँ जो आंडे वेचन जा शेर हाँ तो मैनू ना आके ठावे नहीं नहीं मैं तुम्हें शेर पूरे पाकिस्तान मैं कहना ईद आएगी ना दर्जियों का काम ही करेगा शेर हाँ जी ओवरलैक पीको ओवरलैक हर शहर मैं कहना कंप्लीट शेर हो पहुंच गया शेर को भाजी पहुंच गया ठीक है पूरे पाकिस्तान समझदार बंदे मैं या। और एक गल सोनी कहंदा ला पूरे पाकिस्तान च बहुत वो बंदा मैं होना ही जिन्हें तेरी गोली मारनी इंशाल्लाह पूरे पाकिस्तान च बंदा नहीं लभेगा भाजी पर हल एदा मामला हल कर दे शेर लै दो इन्हें मेरी जान खाधी कल सोनी हूँ इन्ना सफर करके आया तू चलो यार किन्ने पैसे किन्ने तेरे को पैसे भाजी अब यार कितने असं एवं आए नहीं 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 एवं तो तू कभी आया ही नहीं सोनी ने पूरा पूरे पाकिस्तान च पैसा मेरे को भाजी कुको की निकली सी कमेटी सीधी ताडे लै के आया वो तू एडी वड्डी कमेटी पाई कि बच्चे तो नहीं बेचते सारी गल छड्ड दियो पैसे गिनो तिन्ने पैसे गिनदे पैसे गिने तो बाद को ऑर्डर करो किसी लकी राणी बुलाओ किसी जंगल च राबता करो शेर चाहिए सानू नहीं मैं सुने जिन्हें पैसे साढ़े को है ना मैं इस वे चिड़ियाघर भी खिला लेना टेंशन ना लो बाहर को बंदा खिला रहा गेट से वो क्या पैसे गिने भाई सोने बूहे लवा लो है मैं बूहे लवा लाँगा मैं प्लाट लिया मैं लवा लाँगा बूहे पेड़ दे यार भाजी तुम्हें पता भी पैसे किन्ने ये पूरे पाकिस्तान सब तो समझदार बंदा मैं या सोनी कहंदा सोनी कहंदा सोनी तो कर लगदा भाई पैसे आइंदा सोनी नहीं कहेगा ये गल अच्छा भाई गिनो पैसे ले आ गिनो यार गिनो तेरे पैसे तेरे पैसे दी ना किते किते सलाई भी उखड़ी पैसे दी ना आ देखो ना तारा बाहर आ रही है नोटा दी गिनी दे खैर बड़ा टाइम लग जाना टोटल कितनी अमाउंट है टोटल भाजी एदी निकली कमेटी कमेटी ਕਿੰਨੇ ਦੀ ਕਮੇਟੀ ਨਿਕਲੀ ਭਾਜੀ 5 ਸਾਲ ਮੈਂ ਇੰਤਜ਼ਾਰ ਕੀਤਾ ਇਸ ਕਮੇਟੀ ਦਾ ਏਡੀ ਲੰਮੀ ਕਮੇਟੀ ਸੀ ਭਾਜੀ ਵੱਡੀ ਕਮੇਟੀ ਤਾਂ ਵੱਡੀ ਹੋਈ ਕੁੱਕੂ ਫਿਰ ਅੱਲਾ ਦੀ ਰਹਿਮਤ ਨਾਲ ਪੂਰੇ 6500 ਦੀ ਹਾਂ ਹੈ ਜੀ ਹਾਂਜੀ ਭਾਜੀ ਉਹਨਾਂ ਦੀ 6500 ਦੀ ਕਮੇਟੀ 6500 ਕਿੰਨੇ ਦੀ 6500 ਦੀ 5 ਸਾਲ ਇੰਤਜ਼ਾਰ ਕੀਤਾ ਮੈਂ ਕਿਹਾ ਇੰਨਾ ਪੈਸਾ ਆਉਣਾ ਪਰ ਬੱਚਿਆਂ ਦੇ ਸ਼ੌਕ ਨਹੀਂ ਪੂਰੇ ਕਰਨੇ ਤੇ ਕੀ ਕਰਨਾ ਉਤੋਂ 500 ਮੈਂ ਪਾ ਕੇ 7000 ਪੂਰਾ ਇਹਦੇ ਵਿੱਚ ਹਾਂ ਇਹਦੇ ਵਿੱਚ ਹਾਂਜੀ ਸੋਹਣੀ ਨਾ ਹੁੰਦਾ ਤੇ ਮੈਂ ਲੈ ਸਕਦਾ ਸੀ 500 ਤੂੰ ਵੀ ਪਾਇਆ ਵਿੱਚ ਹਾਂ ਤੂੰ ਵੀ ਮਕਾਨ ਵੇਚਿਆ ਨਹੀਂ ਨਹੀਂ ਭਾਜੀ ਮਕਾਨ ਨਹੀਂ ਵੇਚਿਆ ਦੋਸਤ ਹੋਵੇ ਤਾਂ ਸੋਹਣੀ ਅਰਗਾ ਬਿਲਕੁਲ ਸਹੀ 500 ਪਾਇਆ ਭਾਜੀ ਪੂਰੇ ਪਾਕਿਸਤਾਨ ਚ ਨੇ ਕਿਹਾ ਬਸ ਭਾਜੀ ਫਾਈਨਲ ਆਦਮੀ ਭਾਜੀ 6500 ਰੁਪਇਆ ਤੁਹਾਡੇ ਕੋਲ ਆ 7000 500 ਮੇਰਾ ਸੌਰੀ 7000 ਅੱਜ ਤਾਂ ਬੋਲੋ ਕੰਨਾਂ ਦੇ ਵੀ ਕੰਨ ਹੁੰਦੇ ਨੇ ਹੈ ਨਾ 6500 ਠੀਪੇ ਆ ਸਾਰੇ ਮਤਲਬ ਕਿ ਵਜ਼ਨ 'ਤੇ ਇਹਦੀ 'ਚ ਤੁਹਾਡਾ ਤੁਹਾਡੇ 6500 ਦੇ ਬੇਸ਼ੁਮਾਰ ਅੱਗੇ ਸਮੇਂ ਗਿਰ ਜੀ ਉੱਧਰ ਦੇਖੋ ਭਾਈ ਹੁਣ ਕਰੋ ਬਸ ਬੜੀ ਸ਼ੇਰ ਨਾ ਓਏ 6500 ਹਾਂ ਤੂੰ ਵੈਬ ਚਲਾਉਂਦਾ ਹੋਵੇ ਭਾਜੀ ਉਹ ਬੱਚੇ ਪਿੱਛੇ ਬਿਠਾ ਕੇ ਲੈ ਜੇ ਜਿੱਦ ਨੂੰ ਲੈ ਜੇ ਤੇਰੇ ਅੱਲਾ ਕਰੇ ਬੱਚੇ ਲੈ ਹੀ ਜਾਏ ਉਹ ਹਾਂ 6500 ਰੁਪਈਆ ਤੁਹਾਡੀ ਕਸਮ ਮੈਂ ਕਿਤੇ ਵੀ ਨਹੀਂ ਲੈ ਕੇ ਜਾਣਾ ਨਹੀਂ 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 ਇਹ ਕਿਤੇ ਜਾਣਾ ਪਰ 6500 ਰੁਪਈਆ 7500 ਮੇਰਾ ਵੀ ਸੋਨੇ ਸ਼ੁਕਰਾਨਾ ਮੈਂ ਮੈਂ ਕਹਿੰਦਾ ਫ੍ਰੀ ਨੇ ਕਿ ਤੁਸੀਂ ਦੋ ਬੰਦੇ 6500 ਰੁਪਈਆ ਲੈ ਕੇ ਤੇ ਆਈ ਗਏ ਯਾਰ ਤੁਸੀਂ ਇੰਨੀ ਰਾਤ ਸ਼ੇਰ ਲੈਣਾ ਸੀ ਖੁਦਾ ਦੀ ਕਸਮੇ ਓਏ ਕੋ ਖੁਦਾ ਦਾ ਖੌਫ ਕਰੋ ਏ ਐਡੀ ਰਕਮ ਲੈ ਕੇ ਬਾਹਰ ਇਸ ਵੇਲੇ ਕੌਣ ਨਿਕਲਦਾ ਹੈ ਜੀ ਬੱਚਿਆਂ ਲਈ ਨਿਕਲੇ ਆ ਹੈ ਮੈਂ ਮਰ ਜਾਵਾਂ
ਉਹਨਾਂ ਦੇ ਸ਼ੌਕ ਪੂਰੇ ਅੱਲਾ ਕਰੇ ਅੱਲਾ ਕਰੇ ਓਏ ਤੇਰੀ ਜ਼ਬਾਨ ਮੁਬਾਰਕ ਹੋਵੇ ਬਸ ਉਹਨਾਂ ਦੇ ਸ਼ੌਕ ਪੂਰੇ ਕਰਨੇ ਆ ਤੇ ਪੂਰੇ ਪਾਕਿਸਤਾਨ 'ਚ ਤੁਹਾਡੇ ਵਰਗਾ ਅਕਲਮੰਦ ਬੰਦਾ ਕਿਤੇ ਨਹੀਂ ਹੈਗਾ ਮੈਨੂੰ ਗੱਲ ਸੋਹਣੀ ਨੇ ਕਹੀ 6500 ਦੀ ਕਮੇਟੀ ਪਾਈ ਸੀ ਇਹਨੇ 5 ਸਾਲ ਹਾਂਜੀ ਅਡੀ ਕੀਤੀ 3 ਰੁਪਏ ਮਹੀਨਾ ਹਨਾ 5 ਸਾਲ ਕਮੇਟੀ ਚੱਲੀ ਔਰ 5 ਸਾਲ ਤੋਂ ਬਾਅਦ ਜਰਾਬ ਵੀ ਚੱਲੀ ਬਲਕਿ ਬੇੜੇ ਗਰਕ ਹੋ ਗਏ ਔਰ ਵੇਖ ਧੋਤੀ ਕਿੰਨੀ ਖੁਦਾ ਦੀ ਕਸਮ ਹੈ ਕਿੰਨੇ ਰੰਗ ਨਿਕਲੇ ਥੱਲੇ ਉਹਦੇ ਇੱਕ ਕਲਰ ਦੀ ਜਦੋਂ ਇਹ ਨਹੀਂ ਸੀ ਨਾ ਹਾਂਜੀ ਬੱਚਿਆਂ ਲਈ ਬਸ ਕਮੇਟੀ ਪਾਈ ਹੋਈ ਸੀ ਹਾਂਜੀ ਉਹ ਆਪ ਹੀ ਵਿਚਾਰੀ ਨੇ ਰੇਨ ਬਣਾ ਲਿਆ ਕਿ ਮਤਲਬ ਕਿ ਰੋਜ਼ ਹੀ ਤੂੰ ਗੱਲ ਹੀ ਸਮਝੇ ਉਹ ਵਿੱਚੋਂ ਕੋਈ ਇੱਧਰੋਂ ਨਿਕਲ ਆਇਆ ਉਹ ਇਹ ਆਪਣੇ ਤੋਂ ਰੰਗ ਕੱਢੇ ਜਰਾਬ ਨੇ ਓਏ ਨਾ ਇਹ ਜਰਾਬ ਨੂੰ ਸਾਹ ਨਹੀਂ ਸੀ ਆ ਰਿਹਾ ਉਹ ਤਾਂ ਫਟ ਜਰਾਬ ਨੇ ਆਪ ਦੰਦੀਆਂ ਵੱਢ ਵੱਢ ਕੇ ਸੁਰਾਖ ਕੀਤਾ ਵੀ ਲੱਖ ਲਾਣਾ ਤਾਂ ਮੈਂ ਪਈ ਕਿੱਥੇ ਹਾਂ ਹੌਸਲਾ ਵੇਖ ਨਾ ਕਿ ਤੇਰੇ ਕੋਲ 65 ਰੁਪਈਆ ਉਹਨੂੰ ਪਤਾ ਵੀ ਕਿ ਤੇਰੇ ਕੋਲ 65 ਤੇ ਨਾਲ ਆ ਗਿਆ ਇਸ ਵੇਲੇ ਰਾਤ ਨੂੰ ਇਹਨੂੰ ਕਹਿੰਦੇ ਯਾਰ ਪੂਰੇ ਪਾਕਿਸਤਾਨ ਚ ਇਹੋ ਜਿਹਾ ਯਾਰ ਨਹੀਂ ਲੱਭਣਾ ਤੁਹਾਨੂੰ ਦੱਸ ਪੂਰੇ ਪਾਕਿਸਤਾਨ ਚ ਤੁਸੀਂ ਮੈਨੂੰ 5 ਮਿੰਟ ਦਿਓਗੇ ਕੀ ਗੱਲ ਭਾਅ ਜੀ ਨੂੰ ਅੱਗ ਲਾਉਣੀ ਨਹੀਂ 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 ਇੱਕ ਤਾਂ ਗੱਲ ਹੈ ਵੀ ਸੌਦਾ ਵੱਡਾ ਹਾਂ ਭਾਅ ਜੀ ਤੁਸੀਂ ਦੋਵਾਂ ਨੇ ਇੱਥੇ ਬਹਿਣਾ ਠੀਕ ਹੈ ਨਵਾਂ ਪਿਸਟਲ ਲਿਆ ਮੈਂ ਲਾਇਸੈਂਸ ਯਾਫਤਾ ਅੱਛਾ ਫਿਰ ਸ਼ੇਰ ਆ ਜਾਊਗਾ ਪਤਾ ਮੈਂ ਕੀ ਜਾ ਰਿਹਾ ਕਿ ਦੁਨੀਆਂ 'ਚ ਇਹ ਨਾ ਹੋਵੇ ਕਿ ਯਾਰ ਕਿਸੇ ਗੈਰ 'ਤੇ ਤਜਰਬਾ ਕੀਤਾ ਜਾਂ ਕਿਸੇ ਗੈਰ 'ਤੇ ਫਾਇਰਿੰਗ ਕੀਤੀ ਨਾ ਨਵਾਂ ਪਿਸਟਲ ਬਿਲਕੁਲ ਮੈਂ ਚਾਹੁੰਦਾ ਮੇਰੇ ਆਪਣੇ ਮਰਨ ਮੇਰੇ ਹੱਥ ਕਿੱਦਾਂ ਸੋਹਣਾ ਮੈਂ ਕਹਿੰਦਾ ਵੀ ਮੀਡੀਆ 'ਤੇ ਖਬਰ ਚੱਲੇ ਕਿ ਵੀ 6500 ਰੁਪਏ ਕੀ ਖਾਤਰ ਰਕਮ ਤਾਂ ਵੱਡੀ ਹੈ ਨਾ ਭਾਜੀ 6500 ਰੁਪਏ ਕੀ ਖਾਤਰ ਦੋਸਤੋਂ ਕੋ ਕਤਲ ਕਰਦੀ ਨਹੀਂ ਇਹ ਨਾਲ ਆਇਆ ਹੁਣ ਨਾਲ ਜਾਏਗਾ ਨਹੀਂ ਤੁਸੀਂ ਦੋਵੇਂ ਇੱਥੇ ਹੀ ਹੋ ਭਾਜੀ ਇਹ ਇੱਥੇ ਆ ਕੌਣ ਇੱਥੇ ਵੀ ਨਹੀਂ ਹੈਗਾ 6500 ਇਹਦੇ ਕੋਲ ਆ ਮੇਰਾ ਤਾਂ 500 ਹੈ ਨਹੀਂ ਭਾਜੀ 6500 ਜਿਹਦੇ ਕੋਲ ਵੀ ਆ ਨਾ ਤੁਸੀਂ ਹੁਣ ਇੱਥੇ ਬਹਿਣਾ ਨਹੀਂ ਨਹੀਂ ਭਾਜੀ ਤੁਸੀਂ ਬਹਿਣਾ ਇੱਥੇ 600 ਇਹਦਾ ਜਾਣਾ ਨਹੀਂ ਭਾਜੀ ਇਹਦਾ ਕੋਈ ਗੱਲ ਪਾਕਿਸਤਾਨ ਪੂਰੇ ਪਾਕਿਸਤਾਨ 'ਚ ਚੱਲੇਗੀ ਖਬਰ ਇਨਸ਼ਾਅੱਲਾ ਸਵੇਰੇ ਪੂਰੇ ਪਾਕਿਸਤਾਨ 'ਚ ਭਾਜੀ ਮੇਰੇ ਤੇ ਯਕੀਨ ਕਰੋ ਭਾਜੀ ਛੱਡ ਦਿਓ ਮੈਨੂੰ ਯਕੀਨ ਆ ਗਿਆ ਤੇ ਯਕੀਨ ਕਰੋ ਥੱਲੇ ਬਾਜਾ ਕਰ ਨਹੀਂ ਦੇ ਤੇਰੇ ਕੋਲ 6500 ਰੁਪਈਆ ਸਾਲਿਆ 6500 ਰੁਪਈਆ ਲਈ ਫਿਰਦਾ ਨਹੀਂ ਮਾਰ ਦਿਆ ਬੱਚਿਆ 6500 ਰੁਪਈਆ ਲਈ ਫਿਰਦਾ ਤੈਨੂੰ ਸ਼ਰਮ ਨਹੀਂ ਆਉਂਦੀ